ਜ਼ਿਲ੍ਹਾ ਹੁਸ਼ਿਆਰਪੁਰ ਦੇ ਅੰਦਰ ਜੋ ਗਵਰਨਮੈਂਟ ਦੀਆਂ ਹਦਾਇਤਾਂ ਹਨ ਉਹਨਾਂ ਦੇ ਮੁਤਾਬਕ ਅਸੀਂ ਹੁਣ ਤੱਕ ਜਿਹੜੇ ਟੋਟਲ ਸੈਂਪਲ ਜਿਹੜੇ ਆ ਕੋਵਿਡ ਦੇ 1,74,602 ਸੈਂਪਲ ਕੀਤੇ ਆ ਔਰ ਇਹਨਾਂ ਵਿੱਚੋਂ 635 ਸੈਂਪਲ ਐਸੇ ਜਿਹੜੇ ਪੋਜ਼ਿਟਿਵ ਆਏ ਆ ਔਰ 1,67,666 ਜਿਹੜੇ ਸੈਂਪਲ ਹੁਣ ਤੱਕ ਨੈਗੇਟਿਵ ਆ ਚੁੱਕੇ ਔਰ 809 ਲੋਕ ਜਿਹੜੇ ਆ ਬਿਲਕੁਲ ਠੀਕ ਹੋ ਕੇ ਘਰ ਜਾ ਚੁੱਕੇ ਔਰ ਇਸ ਵੇਲੇ 200 ਕੇਸਿਸ ਨੇ ਜਿਹੜੇ ਐਕਟਿਵ ਹਨ ਔਰ ਹੋਮ ਆਈਸੋਲੇਸ਼ਨ 'ਚ ਹਨ ਜਾਂ ਸਾਡੀ ਆਈਸੋਲੇਸ਼ਨ ਫੈਸਿਲਿਟੀਜ਼ ਵਿੱਚ ਹਨ ਔਰ ਅੱਜ ਦੀ ਰਿਪੋਰਟ ਦੇ ਮੁਤਾਬਕ 1596 ਸੈਂਪਲਾਂ ਦੇ ਵਿੱਚੋਂ 28 ਪੋਜ਼ਿਟਿਵ ਆਏ ਹਨ ਔਰ ਡੇਂਗੂ ਦੇ ਵੀ ਇਸੇ ਤਰ੍ਹਾਂ 2 ਪੋਜ਼ਿਟਿਵ ਆਏ ਹਨ ਔਰ ਜੋ ਅੱਜ ਦੀਵਾਲੀ ਦਾ ਸੀਜ਼ਨ ਹੈ ਔਰ ਦੀਵਾਲੀ ਦੇ ਵਿੱਚ ਖਾਸ ਤੌਰ 'ਤੇ ਜਿਹੜੇ ਦੀਵਾਲੀ ਵਾਲੇ ਦਿਨ ਜਦੋਂ ਸ਼ਾਮ ਨੂੰ ਲੋਕ ਕੁਝ ਪਟਾਕੇ ਵਗੈਰਾ ਚਲਾਉਂਦੇ ਹਨ ਜਾਂ ਆਤਿਸ਼ਬਾਜ਼ੀ ਚਲਾਉਂਦੇ ਹਨ ਔਰ ਉਹਨਾਂ ਦੇ ਰਿਗਾਰਡਿੰਗ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਹੈਗਾ ਜਿਹੜਾ ਟ੍ਰੈਡੀਸ਼ਨ ਹੈ ਪਟਾਕੇ ਚਲਾਉਣ ਦੀ ਉਹਨੂੰ ਘਟਾਉਣ ਦੀ ਜ਼ਰੂਰਤ ਹੈ ਔਰ ਗ੍ਰੀਨ ਦੀਵਾਲੀ ਅਸੀਂ ਚਾਹੁੰਦੇ ਹਾਂ ਕਿ ਇਸ ਵਾਰੀ ਗ੍ਰੀਨ ਦੀਵਾਲੀ ਮਨਾਈ ਜਾਵੇ ਹਰੇਕ ਮਨੁੱਖ ਜਿਹੜਾ ਹੈਗਾ ਉਹ ਪਟਾਕੇ ਜ਼ਮੀਨ ਜਲਾਉਣ ਦੀ ਬਜਾਏ ਇੱਕ ਬੂਟਾ ਲਗਾਵੇ ਜਾਂ ਦਰਖਤ ਲਗਾਵੇ ਤਾਂ ਕਿ ਜਿਹੜੀ ਗ੍ਰੀਨਰੀ ਹੈ ਉਹਦੇ ਨਾਲ ਸਾਡੀ ਜਿਹੜੀ ਪੋਲਿਊਸ਼ਨ ਹੈ ਉਹ ਘਟੇਗੀ ਔਰ ਸਾਨੂੰ ਆਕਸੀਜਨ ਜ਼ਿਆਦਾ ਮਿਲੇਗੀ ਸੋ ਇਸ ਤਰੀਕੇ ਨਾਲ ਜੇ ਕਿਸੇ ਨੇ ਪਟਾਕੇ ਵਜਾਉਣੇ ਤਾਂ ਫੁੱਲ ਪ੍ਰੀਕੋਸ਼ਨ ਜਿਹੜੀਆਂ ਨੇ ਉਹ ਰੱਖਣੀਆਂ ਚਾਹੀਦੀਆਂ ਨੇ ਪੂਰੀਆਂ ਬਾਹਾਂ ਦਾ ਕੋਟਨ ਦਾ ਕਮੀਜ਼ ਔਰ ਫੁੱਲ ਸਲੀਵ ਦੀਆਂ ਬਾਹਾਂ ਦੇ ਜਿਹੜੇ ਕੱਪੜੇ ਪਾਉਣੇ ਜ਼ਰੂਰੀ ਨੇ ਔਰ ਖਾਸ ਕਰਕੇ ਬੱਚਿਆਂ ਨੂੰ ਜਿਹੜਾ ਸੁਪਰਵੀਜ਼ਨ ਦੇ ਵਿੱਚ ਹੀ ਪੇਰੈਂਟਸ ਨੂੰ ਚਾਹੀਦਾ ਆਪਣੇ ਸੁਪਰਵੀਜ਼ਨ ਦੇ ਵਿੱਚ ਉਹਨਾਂ ਨੂੰ ਜੋ ਵੀ ਫੁੱਲ ਝੜੀਆਂ ਚਲਾਉਂਦੇ ਜਾਂ ਅਨਾਰ ਚਲਾਉਂਦੇ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਚਲਾਉਂਦੇ ਆ ਆਪਣੀ ਸੁਪਰਵੀਜ਼ਨ ਦੇ ਵਿੱਚ ਉਹਨਾਂ ਨੂੰ ਕੋਲੇ ਖੜ੍ਹਨਾ ਚਾਹੀਦਾ ਔਰ ਪਾਣੀ ਦੀ ਬਕਟ ਜਿਹੜੀ ਹੈ ਕੋਲੇ ਹਮੇਸ਼ਾ ਟੱਪ ਭਰ ਕੇ ਪਾਣੀ ਦਾ ਰੱਖੋ ਤਾਂ ਕਿ ਜਿਹੜਾ ਹੈਗਾ ਪਾਣੀ ਵੀ ਜਿਹੜਾ ਹੈਗਾ ਉਹ ਤੁਹਾਡੇ ਸਿੰਗੀ ਦੇ ਵਿੱਚ ਕੋਲੇ ਹੋਣਾ ਜ਼ਰੂਰੀ ਹੈ ਤਾਂ ਕਿ ਜਿਹੜਾ ਹੈਗਾ ਅੱਖਾਂ ਦਾ ਬਚਾਅ ਜਿਹੜਾ ਹੈਗਾ ਬਹੁਤ ਜ਼ਰੂਰੀ ਹੈ ਇਹਨਾਂ ਦਿਨਾਂ ਦੇ ਵਿੱਚ ਅੱਖਾਂ ਆਪਣੀਆਂ ਜਿਹੜੀਆਂ ਬਚਾ ਕੇ ਖਾਸ ਕਰਕੇ ਜਿਹੜੀਆਂ ਆਤਿਸ਼ਬਾਜ਼ੀਆਂ ਤੋਂ ਅੱਖਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਔਰ ਅਸੀਂ ਇਹੀ ਕੋਸ਼ਿਸ਼ ਕਰਾਂਗੇ ਕਿ ਸਾਰੇ ਲੋਕਾਂ ਨੂੰ ਇਹੀ ਕੀ ਹੈ ਕਿ ਵੱਧ ਤੋਂ ਵੱਧ ਜਿਹੜੇ ਹੈਗੇ ਲੋਕ ਜਿਹੜੇ ਹੈ ਉਹ ਗ੍ਰੀਨ ਦੀਵਾਲੀ ਦੇ ਆਪਣਾ ਸੰਬੰਧ ਦੇ ਵਿੱਚ ਗ੍ਰੀਨ ਦੀਵਾਲੀ ਹੀ ਮਨਾਉਣ ਔਰ ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਆਪਣੀ ਤਰਫ ਤੋਂ ਆਪਣੇ ਸਟਾਫ ਦੀ ਤਰਫ ਤੋਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਇਹੀ ਕਾਮਨਾ ਕਰਦਾ ਕਿ ਸਾਰੇ ਤੰਦਰੁਸਤ ਰਹਿਣ।